आप देख रहे हैं APN वेब न्यूज़। हर रोज एक नई खबर के साथ अपना पंजाब वेब न्यूज़, आपका अपना न्यूज़ चैनल। ਤੁਸੀਂ ਜਿਹੜੀ ਇਸ ਵੇਲੇ ਇੱਥੇ ਕੈਂਟ ਸਟੇਸ਼ਨ ਜਿਹੜੀ ਚੈਕਿੰਗ ਕਰ ਰਹੇ ਹੋ, ਕਾਹਦੇ ਵਾਸਤੇ ਕਰ ਰਹੇ ਹੋ? ਇਹ ਲਾਅ ਐਂਡ ਆਰਡਰ ਦੀ ਡਿਊਟੀ ਲੱਗੀ ਹੋਈ ਹੈ। ਅੱਛਾ ਜੀ, ਸਿਕਿਉਰਿਟੀ ਪਰਪਸ ਦੇ ਹਿਸਾਬ ਨਾਲ ਜਿਹੜੀ ਅਸੀਂ ਜਿਹੜੀ ਚੈਕਿੰਗ ਕਰ ਰਹੇ ਹਾਂ, ਠੀਕ ਹੈ। ਜਾਂ ਕੋਈ ਬੈਡ ਐਲੀਮੈਂਟ, ਤਾਂ ਜੋ ਕੋਈ ਬੈਡ ਐਲੀਮੈਂਟ ਕੋਈ ਅਨਸਕਾਮ ਘਟਨਾ ਨਾ ਘਟੇ, ਤੇ ਉਹਦੇ ਰੋਕਣ ਲਈ ਇਹ ਜਿਹੜੀ ਫੋਰਸ ਲਾਈ ਹੋਈ ਹੈ। ਇਹ ਹੁਣ ਤੱਕ ਕਿੰਨੇ ਕੁ ਬੰਦਿਆਂ ਦੀ ਚੈਕਿੰਗ ਹੋ ਚੁੱਕੀ ਹੈ? ਇਹ 70 ਬੰਦੇ ਆਏ ਆ ਪੱਛਮ ਐਕਸਪ੍ਰੈਸ 'ਚ। ਇਹਨਾਂ ਦੀ ਟੈਸਟਿੰਗ ਕੀਤੀ ਹੈ। ਬਾਕੀ ਜਿਹੜੀ ਆਲੇ ਦੁਆਲੇ 36 ਬੰਦੇ ਉਹ ਚੈੱਕ ਕਰ ਰਹੇ ਆ। ਠੀਕ ਹੈ ਜੀ। ਤੇ ਤੁਹਾਨੂੰ ਕੋਈ ਇੱਦਾਂ ਦਾ ਡਾਊਟ ਲੱਗਿਆ ਕਿਸੇ ਬੰਦੇ ਦੇ ਵਿੱਚ? ਨਹੀਂ ਕਿਸੇ ਤਰ੍ਹਾਂ ਬੰਦੇ ਸਾਰੇ ਮਤਲਬ ਸਹੀ ਲੱਗੇ ਆ ਤੁਹਾਨੂੰ? ਇਹ ਪੂਰੀ ਕੰਮ ਚੱਲ ਰਿਹਾ ਜੀ। ਅੱਛਾ, ਠੀਕ ਹੈ। ਪ੍ਰੋਪਰ ਸਾਰੀ ਸਹੀ ਤਰੀਕੇ ਨਾਲ ਚੈਕਿंग हो रही है सर? थैंक यू सर। आप देख रहे हैं APN वेब न्यूज़। हर रोज एक नई खबर के साथ अपना पंजाब वेब न्यूज़, आपका अपना न्यूज़ चैनल।